सत श्री अकाल जी, साडे वाला रेडियो ते सारयां दा स्वागत है। असीं हाजिर हां हर रोज दी तरह खबरां लैके। मैं हां हरमनप्रीत कौर ते गल्लबात करांगे सीनियर पत्रकार स्वरण सिंह टैणा जी दे नाल। इह खबरां तुहाडे तक पहुंचाउण दे लई साडा सहयोग कीता है इंडो स्पाइस वर्ल्ड ते मनीग्राम ने। टैणा सर, बहुत बहुत स्वागत है जी प्रोग्राम च। बड़ी मेहरबानी जी, तुहाडा बहुत बहुत धन्यवाद ते रेडियो साडे वाला सुनने वाले सारे ही श्रोतां नूं सत श्री अकाल। सब तो पहला तो सिद्धू मूसे वाले की गल करते हैं जी। सिद्धू मूसे वाले दी अस्थियां जल प्रवाह कर दित्तियां गईयां ने ते अंतिम अरदास 8 जून नूं है। हाँ बिल्कुल जी, सिद्धू मूसे वाले दी अस्थियां जिहड़ियां ओह कल जल प्रवाह कर दित्तियां गईयां ने कीरतपुर साहब दे विच जाके, ते सवेर दे वेले अस्थियां इकट्ठियां कीतियां गईयां सी ते 8 जून नूं जी अंतिम अरदास दा भोग पैणा ते बहुत वड्डी गिणती दे विच दुनिया दे वख-वख हिस्सिआं दे विच आउण दी आस है। ਦੂਜੀ ਗੱਲ ਇਹ ਵੀ ਕੱਲ ਜਦੋਂ ਅਸਥੀਆਂ ਚੁਗੀਆਂ ਉਸ ਵਕਤ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਚਰਨ ਕੌਰ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਬੋਲ ਆ ਜਿਹੜੇ ਉਹ ਕਾਲਜਾਂ ਨੂੰ ਪਾੜ ਜਾਂਦੇ ਸੀ। ਉਹ ਕਹਿੰਦੇ ਵੀ 6 ਫੁੱਟ ਦਾ ਮੇਰਾ ਪੁੱਤ ਜ਼ਾਲਮਾਂ ਨੇ ਰੱਖ ਦੀ ਢੇਰੀ ਬਣਾ ਕੇ ਰੱਖਤਾ। ਫਿਰ ਉਹ ਕਹਿੰਦੇ ਵੀ ਤੁਸੀਂ ਆਪਣੇ ਧੀਆਂ ਪੁੱਤਾਂ ਨੂੰ ਪੰਜਾਬ ਆਇਓ, ਬਹੁਤੀ ਤਰੱਕੀ ਕਰਨ ਤੋਂ ਰੋਕਿਓ, ਜੇ ਬਹੁਤੀ ਤਰੱਕੀ ਕਰਨਗੇ ਤਾਂ ਸਾਡੇ ਪੁੱਤ ਵਾਂਗੂ ਗੋਲੀ ਖਾ ਲੈਣਗੇ। ਸਾਡੇ ਪੁੱਤ ਦਾ ਕਸੂਰ ਸਿਰਫ ਇੰਨਾ ਸੀ ਕਿ ਉਹਨੇ ਤਰੱਕੀ ਕੀਤੀ ਆ, ਉਹ ਮਸ਼ਹੂਰ ਬਹੁਤ ਹੋ ਗਿਆ, ਉਹਦੀ ਚੜ੍ਹਤ ਬਹੁਤ ਹੋ ਗਈ, ਤੇ ਜਿਹਦੇ ਕਰਕੇ ਆਹ ਹਾਲ ਹੋ ਗਈ। ਦੇਖੋ ਅੱਜ ਇੱਕ ਮਾਂ ਦੇ ਵੱਲੋਂ ਲੋਕਾਂ ਨੂੰ ਜਿਹੜੀ ਗੱਲ ਕਹੀ ਜਾ ਰਹੀ ਹੈ ਤੇ ਉਹਦੇ ਪਿੱਛੇ ਕਾਰਨ ਕਿਹੜੇ ਕਿਹੜੇ ਲੁਕੇ ਹੋਏ ਆ। ਤੁਸੀਂ ਲੰਮੇ ਸਮੇਂ ਤੋਂ ਵੱਖ ਵੱਖ ਵਰਤਾਰਿਆਂ ਦੇ ਵੱਲ ਝਾਤ ਮਾਰੋ, ਜੇ ਤਾਂ ਤੁਸੀਂ ਕਾਮਯਾਬ ਹੋ ਗਏ ਤਾਂ ਵੱਖ ਵੱਖ ਲੋਕ ਵਿੱਚੋਂ ਹਿੱਸੇ ਮੰਗਣ ਲੱਗ ਜਾਂਦੇ ਆ। ਜੇ ਤੁਸੀਂ ਨਾਕਾਮਯਾਬ ਹੋ ਗਏ ਤਾਂ ਫਿਰ ਬੰਦਾ ਖੁਦਕੁਸ਼ੀ ਕਰਦਾ ਜਾਂ ਟੁੱਟ ਜਾਂਦਾ ਜਾਂ ਆਰਥਿਕ ਤੌਰ ਤੇ ਰੁਲ ਜਾਂਦਾ, ਫਿਰ ਆਹ ਸਥਿਤੀ ਹੁੰਦੀ ਆ। ਮੈਂ ਕੱਲ ਵੀ ਗੱਲ ਕਹੀ ਸੀ, ਪੰਜਾਬ ਦੇ ਵਿੱਚ ਕਈ ਇਹੋ ਜਿਹੇ ਵੱਡੇ ਵੱਡੇ ਪ੍ਰੋਪਰਟੀ ਡੀਲਰ ਆ, ਕਈ ਹੋਰ ਕੰਮਾਂ ਵਾਲੇ ਆ ਜਿਨ੍ਹਾਂ ਦਾ ਨਾਂ ਨੀ ਹੈਗਾ, ਕਿਉਂਕਿ ਆਪਾਂ ਨੂੰ ਕਬੱਡੀ ਖਿਡਾਰੀਆਂ ਦਾ, ਗਾਇਕਾਂ ਦਾ, ਫਿਲਮੀ ਕਲਾਕਾਰਾਂ ਦਾ ਨਾਂ ਦਾ ਪਤਾ, ਰਾਜਨੀਤਿਕ ਲੋਕਾਂ ਦੇ ਨਾਂ ਦਾ ਪਤਾ, ਪਰ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਹੈ ਜਿਨ੍ਹਾਂ ਦਾ ਨਾਂ ਹੈ ਨੀਗਾ ਪਰ ਹੈ ਬਹੁਤ ਵੱਡੇ ਵੱਡੇ ਬਿਜ਼ਨਸਮੈਨ। ਉਹਨਾਂ ਨੂੰ ਵੀ ਧਮਕੀਆਂ ਜਾਂਦੀਆਂ ਤੇ ਉਹਨਾਂ ਦੇ ਵਿੱਚੋਂ ਕਈਆਂ ਨੇ ਹੁਣ ਤੱਕ ਪੈਸੇ ਪੂਸੇ ਦਿੱਤੇ ਵੀ ਇਹਦੇ ਭਾਈ ਸਾਡੀ ਜ਼ਿੰਦਗੀ ਅੱਕੀ ਰਵੇ। ਆਪਾਂ ਇਹਦੇ ਬਾਰੇ ਕੀ ਜਾਣਦੇ ਵੀ ਕਿਹੜੇ ਕਿਹੜੇ ਪੰਜਾਬੀ ਕਲਾਕਾਰ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਹੁਣ ਪੈਸੇ ਦੇ ਵੀ ਜਾਂਦੇ ਹੋਣ, ਕਿਉਂਕਿ ਪਿੱਛੇ ਜੇ ਖਬਰ ਆਈ ਸੀ ਵੀ ਇੱਕ ਕਲਾਕਾਰ ਨੇ ਪੈਸੇ ਦਿੱਤੇ ਵੀ ਆ। ਸੋ ਇਹ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ ਤੇ ਪਰ ਇੱਕ ਮੇਰੇ ਮਨ ਦੇ ਵਿੱਚ ਹੋਰ ਗੱਲ ਆਉਂਦੀ ਆ ਵੀ 8 ਜੂਨ ਤੋਂ ਬਾਅਦ ਵੀ ਉਹਦੇ ਜਿਹੜੇ ਮਾਪੇ ਇਕੱਲੇ ਰਹਿ ਗਏ ਆ, ਬਜ਼ੁਰਗ ਮਾਪੇ ਰਹਿ ਗਏ ਆ, ਉਹਨਾਂ ਦੀ ਹਾਲ ਚਾਲ ਆਮ ਲੋਕ ਪੁੱਛਦੇ ਰਹਿਣ। ਇਹ ਨਾ ਹੋਵੇ 8 ਜੂਨ ਨੂੰ ਕੱਟ ਕੀਤਾ ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਵੇ ਜਿਵੇਂ ਦੀਪ ਸਿੱਧੂ ਦੇ ਮਾਮਲੇ 'ਚ ਹੋਈ ਆ, ਕੁੱਝ ਨਾ ਕੁੱਝ ਇਸ ਮਾਮਲੇ ਦੇ ਉੱਤੇ ਕਰਦੇ ਰਹਿਣਾ ਚਾਹੀਦਾ। ਜਿਹੜਾ ਪਿੰਡ ਆ ਮੂਸਾ, ਉਹਦੀ ਪਛਾਣ ਬਣੀ ਸੀਗੀ ਸਿੱਧੂ ਮੂਸੇਵਾਲੇ ਦੇ ਕਰਕੇ, ਉਹਦਾ ਉਹਨੂੰ ਕੋਈ ਨੀ ਪੁੱਛਦਾ ਪਿਆ। ਉਸ ਪਿੰਡ ਦੇ ਵਿੱਚ ਹੋਰ ਸਕਦਾ ਹੋਰ ਬਹੁਤ ਵੱਡੀਆਂ ਸ਼ਖਸੀਅਤਾਂ ਹੋਣ, ਪਰ ਉਹਨਾਂ ਦੇ ਕਰਕੇ ਕਦੇ ਪਿੰਡ ਉਭਰਿਆ ਨੀ ਸੀਗਾ। ਪੂਰੇ ਪਿੰਡ ਦਾ ਫਰਜ਼ ਬਣਦਾ ਵੀ ਇਸ ਟੱਬਰ ਨੂੰ ਕਦੇ ਇਕਲਤਾ ਨਾ ਸਤਾਵੇ, ਉਸ ਟੱਬਰ ਦਾ ਦੁੱਖ ਸੁੱਖ ਦੇ ਵਿੱਚ ਸਹਾਈ ਬਣੇ, ਵਾਲੀ ਵਾਰਤ ਬਣੇ। ਤੇ ਉਸ ਤੋਂ ਅਗਲੀ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਨਾ ਹੁਣ ਰਾਜਨੀਤੀ ਕਿੰਨੀ ਚੱਲੀ ਆ। ਦੇਖੋ ਕਾਂਗਰਸ ਇਹ ਗੱਲ ਕਹੀ ਜਾਂਦੀ ਹੈ ਵੀ ਸਿੱਧੂ ਮੂਸੇਵਾਲਾ ਕਹਿੰਦਾ ਸੀ ਸੰਗਰੂਰ ਤੋਂ ਚੋਣ ਮੈਂ ਲੜੂਗਾ, ਉਹ ਸੰਗਰੂਰ ਤੋਂ ਚੋਣ ਲੜਦਾ ਚਾਹਵਾਨ ਸੀ। ਚਲੋ ਹੋ ਸਕਦਾ ਵੀ ਭਾਈ ਇਹ ਗੱਲ ਉਹਨੇ ਕਹੀ ਹੋਵੇ ਜਾਂ ਨਹੀਂ ਕਹੀ ਹੋਵੇ ਕੀ ਪਤਾ, ਪਰ ਸਿਮਰਨਜੀਤ ਸਿੰਘ ਮਾਨਪੁਰੀ ਇਹ ਕਹੀ ਜਾਂਦੇ ਵੀ ਸਿੱਧੂ ਮੂਸੇਵਾਲੇ ਨੇ ਮੈਨੂੰ ਫੋਨ ਕਰਕੇ ਕਿਹਾ ਸੀ ਵੀ ਬਾਪੂ ਮੈਂ ਤੇਰੀ ਸਪੋਰਟ ਦੇ ਵਿੱਚ ਆਊਂਗਾ। ਸੋ ਇਹ ਹੁਣ ਦੋਵਾਂ ਦੇ ਵਿੱਚੋਂ ਇੱਕ ਝੂਠ ਬੋਲਦਾ ਜਾਂ ਦੋਵੇਂ ਝੂਠ ਬੋਲਦੇ ਆ, ਪਰ ਜਿਹੜੇ ਬੰਦੇ ਦਾ ਨਾਂ ਲੈ ਰਹੇ ਆ ਉਹ ਤਾਂ ਧਰਤੀ ਦੇ ਉੱਤੇ ਹੈ ਨੀ, ਉਹਦਾ ਤਾਂ ਨਾਂ ਜਿੱਥੇ ਤੁਸੀਂ ਮਰਜ਼ੀ ਵਰਤ ਲਓ। ਮਤਲਬ ਇਹ ਆ ਵੀ ਉਹਦੇ ਤੁਰ ਜਾਣ ਤੋਂ ਬਾਅਦ ਵੀ ਰਾਜਨੀਤੀ ਕਿਸ ਤਰੀਕੇ ਨਾਲ ਚੱਲ ਰਹੀ ਆ, ਇਹਦਾ ਇੱਥੋਂ ਪਤਾ ਲੱਗਦਾ ਜੀ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਰਾਜਨੀਤੀ ਤਾਂ ਬਹੁਤ ਜ਼ਿਆਦਾ ਪੱਖੀ ਹੋਈ ਹੈ ਇਸ ਸਾਰੇ ਮਸਲੇ ਦੇ ਉੱਪਰ। ਦੋਸ਼ਾਂ ਕਦੋਸ਼ਾਂ ਦੀ ਵਾਛੜ ਕੀਤੀ ਜਾ ਰਹੀ ਹੈ, ਹੋਰ ਬਹੁਤ ਸਾਰੀਆਂ ਗੱਲਾਂ ਇੱਕ ਦੂਜੇ ਦੇ ਬਾਰੇ ਕਹੀਆਂ ਜਾ ਰਹੀਆਂ ਨੇ, ਪਰ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ ਸਿੱਧੂ ਮੂਸੇਵਾਲੇ ਦੀ। ਇਹ ਪੁਰਾਣੀ ਵੀਡੀਓ ਹੈ ਜਿਹਦੇ ਵਿੱਚ ਜਾਨ ਨੂੰ ਖਤਰੇ ਦਾ ਜਿਹੜਾ ਖਦਸ਼ਾ ਪ੍ਰਗਟਾਇਆ ਹੋਇਆ ਨੇ। ਹਾਂ ਬਿਲਕੁਲ ਜੀ, ਜਾਨ ਨੂੰ ਖਤਰੇ ਦਾ ਖਦਸ਼ਾ ਪ੍ਰਗਟਾਇਆ, ਉਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ ਲਾਈਵ ਆ, ਸ਼ਾਇਦ ਉਹ ਫੇਸਬੁੱਕ ਦੇ ਉੱਤੇ ਲਾਈਵ ਹੈਗਾ। ਇਹ ਵੀਡੀਓ ਭਾਵੇਂ 1 ਸਾਲ ਪੁਰਾਣੀ ਆ, 2 ਸਾਲ ਪੁਰਾਣੀ ਆ, 6 ਮਹੀਨੇ ਪੁਰਾਣੀ ਆ, ਜਦੋਂ ਦੀ ਵੀ ਪੁਰਾਣੀ ਆ, ਪਰ ਇਹਦੇ ਤੋਂ ਇਹ ਪਤਾ ਲੱਗ ਜਾਂਦਾ ਵੀ ਸਿੱਧੂ ਮੂਸੇਵਾਲੇ ਨੂੰ ਪਹਿਲਾਂ ਵੀ ਜਾਨ ਨੂੰ ਮਾਰਦੀਆਂ ਧਮਕੀਆਂ ਮਿਲਦੀਆਂ ਸੀ, ਉਹਨੂੰ ਪਹਿਲਾਂ ਵੀ ਖਤਰਾ ਸੀ, ਪੰਜਾਬ ਦੇ ਕੁੱਝ ਕਲਾਕਾਰ ਵੀ ਉਹਦੇ ਉੱਤੇ ਲੱਗਦੇ ਸੀ, ਸ਼ਾਇਦ ਇੱਦਾਂ ਦੀ ਗੱਲ ਹੈਗੀ ਆ। ਹੁਣ ਉਸ ਵੀਡੀਓ ਦੀ ਬਹੁਤ ਵੱਡੀ ਚਰਚਾ ਹੋ ਰਹੀ ਹੈ ਤੇ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਆ। ਉਸ ਵੀਡੀਓ ਦੇ ਵਿੱਚ ਉਹ ਇੱਕੋ ਗੱਲ ਕਹਿ ਰਿਹਾ, ਉਹ ਕਹਿੰਦਾ ਜੀ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਕਲਾਕਾਰ ਵੀ ਮੈਨੂੰ ਧਮਕੀਆਂ ਦਵਾਉਣ ਦਾ ਕੰਮ ਕਰਦਾ, ਉਹਨੇ ਨਾਂ ਨੀ ਲਿਆ। ਉਹ ਕਹਿੰਦਾ ਵੀ ਅਮਰਸਰ ਦਾ ਇੱਕ ਭੋਲਾ ਭਾਲਾ ਕਲਾਕਾਰ ਹੁੰਦਾ ਸੀਗਾ,
ਤੇ ਉਹਦਾ ਨਿੱਜੀ ਆ ਜਿਹੜਾ ਪਰਸਨਲ ਘਰ ਦਾ ਨੰਬਰ ਦੇ ਕੇ ਤੇ ਹੁਣ ਤੱਕ ਉਹਨੂੰ ਸੁਣਾਉਂਦੇ ਰਹੇ ਗਰੁੱਪਾਂ ਦੇ ਵਿੱਚ ਪਾ ਕੇ ਵੀ ਭਾਈ ਤੁਸੀਂ ਇਹਨੂੰ ਗਾਲਾਂ ਕੱਢੋ, ਤੇ ਉਹ ਲੋਕ ਗਾਲਾਂ ਵੀ ਕੱਢਦੇ ਸੀ। ਪਰ ਫਿਰ ਉਹ ਕਹਿੰਦਾ ਵੀ ਅੱਜ ਕੱਲ ਸਾਨੂੰ ਵੀ ਜਿਹੜੀ ਸਾਡੀ ਬੁਕਿੰਗ ਨੰਬਰ ਆ ਇਹਦੇ ਉੱਤੇ ਬੜੀਆਂ ਧਮਕੀਆਂ ਵਾਲੇ ਬੜੇ ਡਰਾਉਣ ਵਾਲੇ ਫੋਨ ਆਉਂਦੇ ਆ, ਪਰ ਅਸੀਂ ਉਹਦੀ ਜਿਹੜੇ ਕੁੜੀਆਂ ਦੇ ਨਾਂ ਤੇ ਪੇਜ ਬਣਾ ਕੇ ਤੇ ਬਾਅਦ ਦੇ ਵਿੱਚ ਦਬਕੇ ਮਾਰਦੇ ਫਿਰੀਏ, ਪਰ ਅਸੀਂ ਜੇ ਤਾਂ ਇਹੀ ਚੱਲਾਂਗੇ ਉਹਦੇ ਵਿੱਚ ਉਹਦੀ ਬੇਪਰਵਾਹੀ ਵੀ ਨਜ਼ਰ ਆਉਂਦੀ ਆ, ਉਹਦੇ ਵਿੱਚੋਂ ਇਹ ਵੀ ਦਿਸਦਾ ਵੀ ਉਹਦੇ ਤੇ ਕੁਝ ਕਲਾਕਾਰ ਵੀ ਲੱਗਦੇ ਆ, ਉਹਦੇ ਤੇ ਇਹ ਵੀ ਦਿਸਦਾ ਵੀ ਉਹਨੂੰ ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀ। ਸੋ ਇਹੋ ਜਿਹਾ ਪ੍ਰਭਾਵ ਉਹਦੇ ਵਿੱਚੋਂ ਮਿਲਦਾ ਹੈਗਾ। ਮਤਲਬ ਕਹਿਣ ਦਾ ਇਹ ਹੈ ਜੀ ਕਿ ਭਾਵੇਂ 2 ਸਾਲ ਪੁਰਾਣੀ ਆ, 1.5 ਸਾਲ ਪੁਰਾਣੀ ਵੀਡੀਓ, ਕੱਲ ਦੀ ਵੀਡੀਓ ਹੋਵੇ, ਭਾਵੇਂ 4 ਦਿਨ ਪਹਿਲਾਂ ਦੀ, ਪਰ ਉਹਨੂੰ ਧਮਕੀਆਂ ਆ ਰਹੀਆਂ ਸੀ। ਤੇ ਉਹਦੀ ਮਾਪਿਆਂ ਨੇ ਇੱਕ ਦਿਨ ਗੱਲ ਕਹੀ ਸੀ, ਕਹਿੰਦੇ ਵੀ 3 ਸਾਲ ਦੇ ਵਿੱਚ 23 ਵਾਰ ਧਮਕੀਆਂ ਮਿਲੀਆਂ, 3 ਸਾਲ ਚ 23 ਵਾਰ। ਤੇ ਕਦੇ ਕੋਈ ਗੈਂਗ ਗਰੁੱਪ ਕਰ ਦਿੰਦਾ ਸੀ ਫੋਨ, ਕਦੇ ਕੋਈ ਗੈਂਗਸਟਰ ਕਰ ਦਿੰਦਾ ਸੀ ਫਰੋਤੀ ਲਈ, ਕਦੇ ਕੋਈ ਕੁਛ ਕਹਿੰਦਾ ਸੀ, ਕਦੇ ਕੋਈ ਕੁਛ ਕਹਿੰਦਾ ਸੀ ਤੈਨੂੰ ਮਾਰ ਦੇਣਾ। ਸੋ ਆਹ ਕੁਝ ਚੱਲਦਾ ਸੀਗਾ। ਸਾਡੇ ਪੁੱਤ ਨੂੰ ਇਹਨਾਂ ਨੇ ਲੈ ਲਿਆ, ਸਾਡੇ ਪੁੱਤ ਨੂੰ ਖੋਹ ਕੇ ਲੈ ਗਏ ਆ, ਸਾਡਾ ਕਸੂਰ ਕੀ ਹੈ? ਜੀ ਬਿਲਕੁਲ, ਉਹ ਬਜ਼ੁਰਗ ਮਾਪਿਆਂ ਦਾ ਕੀ ਕਸੂਰ ਹੈ ਇਹੀ ਸਾਰੇ ਪੁੱਛ ਰਹੇ ਨੇ। ਖੈਰ ਅੱਗੇ ਵੱਧਦੇ ਹਾਂ ਜੀ। ਉੱਧਰ ਦੂਸਰੇ ਬੰਨੇ ਕਹਿੰਦੇ ਨੇ ਕਿ ਬਵਾਨਾ ਗੈਂਗ ਹੈ, ਉਹਨੇ ਕਿਹਾ ਕਿ 2 ਦਿਨ ਦੇ ਵਿੱਚ ਵਿੱਚ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਦਾ ਬਦਲਾ ਲਵਾਂਗੇ। ਜਿਹੜਾ ਬਵਾਨਾ ਗੈਂਗ ਹੈ ਜੀ, ਇਹ ਦਿੱਲੀ NRC ਦਾ ਬਹੁਤ ਵੱਡਾ ਇੱਕ ਗੈਂਗ ਆ, ਤੇ ਇਹ ਜਿਹੜਾ ਨੀਰਜ ਬਵਾਨਾ ਉਹ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਇਹਨੂੰ ਅਸਲ ਦੇ ਵਿੱਚ ਨਾ ਦਿੱਲੀ ਦਾ ਉਧਰਲੇ ਪਾਸੇ ਦਾ ਛੋਟਾ ਦਾਊਦ ਗੈਂਗ ਕਹਿੰਦੇ ਆ, ਵੀ ਬਹੁਤ ਵੱਡੇ ਪੱਧਰ ਦੇ ਉੱਤੇ ਉਹਨੇ ਦਹਿਸ਼ਤ ਫੈਲਾਈ ਆ, ਬਹੁਤ ਵੱਡੇ ਵੱਡੇ ਪਰਚੇ ਉਹਦੇ ਤੇ ਦਰਜ ਹੈਗੇ ਆ। ਮੈਂ ਰਿਪੋਰਟ ਪੜ੍ਹ ਕੇ ਹਟਿਆ, ਉਹਦੇ ਗਰੁੱਪ ਦੇ ਵਿੱਚ 300 ਦੇ ਕਰੀਬ ਸ਼ਾਰਪ ਸ਼ੂਟਰ ਆ, ਵੀ ਉਹ ਜੇਲ੍ਹ ਦੇ ਵਿੱਚ ਬੈਠੇ ਸਾਰੀ ਜਿਹੜੀ ਆ ਉਹ ਮੈਨੇਜ ਕਰਦਾ, ਇਹ ਭਾਈ ਇੱਥੇ ਕੀ ਕਰਨਾ, ਇੱਥੇ ਕੀ ਕਰਨਾ, ਸਾਰੀ ਪਲੈਨਿੰਗ ਅੰਦਰੋਂ ਚੱਲਦੀ ਆ। ਹੁਣ ਕਹਿੰਦੇ ਵੀ ਨੀਰਜ ਬਵਾਨਾ ਗੈਂਗ ਆ ਜਿਹੜਾ, ਉਹਦੇ ਵੱਲੋਂ ਪੋਸਟ ਪਾਈ ਗਈ ਆ ਬਈ ਅਸੀਂ 2 ਦਿਨ ਦੇ ਵਿੱਚ ਵਿੱਚ ਬਦਲਾ ਲੈਣਾ ਸਿੱਧੂ ਮੂਸੇਵਾਲਾ ਦੇ ਕਾਤਲਾਂ ਦਾ, ਉਹ ਹਮਾਰਾ ਭਾਈ ਥਾ ਔਰ ਹਮ ਆਪਣੇ ਭਾਈ ਕੇ ਕਤਲ ਕਾ ਬਦਲਾ ਲੇਂਗੇ 2 ਦਿਨ ਮੇ। ਤੇ ਉਧਰ ਲਾਰੈਂਸ ਬਿਸ਼ਨੋਈ ਹੈ ਜਿਹੜਾ, ਉਹਨੂੰ ਦਿੱਲੀ ਦੀ ਪੁਲਿਸ ਦੇ ਸਪੈਸ਼ਲ ਸੈੱਲ ਨੇ 5 ਦਿਨ ਦੇ ਰਿਮਾਂਡ ਦੇ ਉੱਤੇ ਲਿਆ ਹੋਇਆ ਪੁੱਛਗਿੱਛ ਦੇ ਲਈ, ਉਹਨੂੰ ਤਿਹਾੜ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਏ ਹੋਏ ਆ। ਸੋ ਜਦੋਂ ਉਹ ਤਿਹਾੜ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੋਇਆ ਤੇ ਇੱਧਰ ਨੀਰਜ ਬਵਾਨਾ ਗੈਂਗ ਦੀ ਧਮਕੀ ਆਈ ਆ, ਤਾਂ ਪੁਲਿਸ ਦੇ ਹੱਥ ਪੈਰ ਫੁੱਲ ਗਏ ਵੀ ਜੇਲ੍ਹ ਦੇ ਵਿੱਚ ਹੈ ਨੀ ਗਾ, ਕੀ ਪਤਾ ਉਹਦੇ ਸਮੇਂ ਦੇ ਵਿੱਚ ਕੁਝ ਅਣਸੁਖਾਵਾਂ ਨਾ ਵਾਪਰ ਜੇ। ਨੀਰਜ ਬਵਾਨਾ ਗੈਂਗ ਦੇ ਨਾਲ 3 ਗੈਂਗ ਹੋਰ ਮਿਲੇ ਹੋਏ ਆ, ਦਵਿੰਦਰ ਬੰਬੀਹਾ ਗਰੁੱਪ ਤੇ 2 ਹੋਰ ਗਰੁੱਪ ਆ। ਇਹ ਚਾਰਾਂ ਦੇ ਵੱਲੋਂ ਇਕੱਠਤਾ ਵਿਖਾਈ ਗਈ ਆ, ਆਪਦੀ ਇਕਜੁੱਟਤਾ ਦਿਖਾਈ ਗਈ ਆ। ਸੋ ਕਹਿਣ ਦਾ ਭਾਵ ਇਹ ਜੀ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਗੈਂਗਵਾਰ ਦਾ ਖਦਸ਼ਾ ਵੀ ਹੈ ਵੀ ਕੁਝ ਨਵਾਂ ਇਹੋ ਜਿਹਾ ਨਾ ਹੋ ਜਾਏ, ਕਿਉਂਕਿ ਲਗਾਤਾਰ ਇਹੋ ਜਿਹੀਆਂ ਖ਼ਬਰਾਂ ਪ੍ਰਾਪਤ ਹੋ ਰਹੀਆਂ ਵੀ ਇਸ ਤਰੀਕੇ ਨਾਲ ਸੋਚਿਆ ਜਾ ਰਿਹਾ ਵੀ ਭਾਈ ਇਹਨੂੰ ਮਾਰ ਦੇਣਾ, ਇਹਨੂੰ ਮਾਰ ਦੇਣਾ, ਆਹ ਮਾਰ ਦੇਣਾ। ਪਰ ਮੇਰੇ ਮਨ ਦੇ ਵਿੱਚ ਇੱਕ ਹੋਰ ਖਿਆਲ ਆਉਂਦਾ ਵੀ ਯਾਰ ਜੇਕਰ ਜੇਲ੍ਹ ਦੇ ਵਿੱਚ ਬੈਠੇ ਵੀ ਏਦਾਂ ਗਰੁੱਪ ਚੱਲਦੇ ਆ, ਜੇਕਰ ਸਾਨੂੰ ਪਤਾ ਵੀ ਤਿਹਾੜ ਜੇਲ੍ਹ ਦੇ ਵਿੱਚੋਂ ਫਲਾਣਾ ਬੰਦਾ ਆਹ ਕੁਝ ਕਰਦਾ, ਫਲਾਣੀ ਜੇਲ੍ਹ ਦੇ ਵਿੱਚੋਂ ਆਹ ਕੁਝ ਕਰੀ ਜਾਂਦਾ, ਤੇ ਫਿਰ ਪੁਲਿਸ ਉੱਥੇ ਕੀ ਕਰਦੀ ਹੈ? ਫਿਰ ਉਹ ਜੇਲ੍ਹ ਕਾਹਦੀ, ਫਿਰ ਉਹਨੂੰ ਹੋਟਲ ਦਾ ਕਮਰਾ ਕਿਹਾ ਕਰੋ? ਜਦੋਂ ਤੁਹਾਨੂੰ ਪਤਾ ਵੀ ਜੇਲ੍ਹ ਦੇ ਵਿੱਚ ਫੋਨ ਵੀ ਆ, ਤੇ ਫਿਰ ਤੁਹਾਡਾ ਕਸੂਰ ਉਹਨਾਂ ਦਾ ਥੋੜੀ ਆ? ਜਦੋਂ ਤੁਹਾਨੂੰ ਪਤਾ ਵੀ ਜੇਲ੍ਹ ਦੇ ਵਿੱਚੋਂ ਆਹ ਕੁਛ ਚੱਲਦਾ, ਫਿਰ ਪੁਲਿਸ ਤੇ ਸਰਕਾਰ ਦਾ ਕਸੂਰ ਆ, ਫਿਰ ਇਕੱਲੇ ਉਹਨਾਂ ਦਾ ਥੋੜੀ ਆ? ਜੇ ਜੇਲ੍ਹ ਦੇ ਵਿੱਚ ਬੈਠੇ ਇਹ ਪਲੈਨਿੰਗ ਕਰਦੇ ਆ ਵੀ ਭਾਈ ਉਹ ਬੰਦੇ ਨੂੰ ਮਰਵਾ ਦੇਣਾ ਜਾਂ ਮਾਰ ਦੇਣਾ, ਧਮਕੀਆਂ ਮਿਲ ਰਹੀਆਂ, ਤੇ ਫਿਰ ਤਾਂ ਉਹਨਾਂ ਨੂੰ ਕੋਈ ਨਾ ਕੋਈ ਪੁੱਛਗਿੱਛ ਕਰਨੀ ਚਾਹੀਦੀ ਹੈ ਵੀ ਜਿਸ ਤਰੀਕੇ ਦੇ ਨਾਲ ਪੁਲਿਸ ਵੀ ਡਰੀ ਬੈਠੀ ਆ, ਜਿਵੇਂ ਕਿ ਸਾਡਾ ਕਾਨੂੰਨ ਵੀ ਜਿਹੜਾ ਉਹਦੇ ਉੱਤੇ ਵੱਲੋਂ ਅਸਲਾ ਤਾਂ ਸੁਣਾ ਦਿੱਤੀ ਗਈ, ਪਰ ਉਸ ਦੇ ਬਾਵਜੂਦ ਉਹ ਕੁਝ ਚੱਲ ਰਿਹਾ। ਤੇ ਬੜੀ ਅਚੰਭੇ ਵਾਲੀ ਗੱਲ ਆ ਵੀ ਭਾਈ ਫਿਰ ਇੱਥੇ ਰੋਕਥਾਮ ਕਿੱਥੇ ਆ ਜੇ ਜਿਨ੍ਹਾਂ ਦੇ ਵਿੱਚ ਬੈਠ ਕੇ ਵੀ ਇਹ ਸਾਰਾ ਕੁਝ ਹੁੰਦਾ ਤਾਂ? ਜੀ ਬਿਲਕੁਲ ਸਹੀ ਗੱਲ ਹੈ, ਔਰ ਲੋਕ ਜਿਹੜੇ ਨੇ ਉਹ ਡਰੇ ਹੋਏ ਨੇ ਸਾਰੀਆਂ ਖਬਰਾਂ ਸੁਣ ਸੁਣ ਕੇ। ਪਰ ਉਧਰ ਦੂਸਰੇ ਬੰਨੇ ਕਹਿੰਦੇ ਆ ਕਿ ਇਸ ਕਤਲਕਾਂਡ ਦੇ ਵਿੱਚ SIT ਦਾ ਮੁੜ ਗਠਨ ਕੀਤਾ ਗਿਆ। ਹਾਂ ਬਿਲਕੁਲ ਜੀ, ਇਸ ਕਤਲਕਾਂਡ ਦੇ ਵਿੱਚ SIT ਦਾ ਫਿਰ ਗਠਨ ਕੀਤਾ ਗਿਆ, ਇਹਦਾ ਥੋੜਾ ਜਿਹਾ ਦਾਇਰਾ ਵਧਾਇਆ ਗਿਆ, ਇਹਦੇ ਵਿੱਚ ਕੁਝ ਕੁ ਹੋਰ ਅਫਸਰ, ਕੁਝ ਕੁ ਹੋਰ ਅਧਿਕਾਰੀ ਵੀ ਜੋੜੇ ਗਏ ਆ ਜਿੰਨਾ ਕਿ ਮੈਂ ਪੜ੍ਹਿਆ। ਦੇਖੋ ਅੱਜ ਤੱਕ ਤਾਂ SIT ਦਾ ਕੰਮ 0 ਰਿਹਾ ਵੱਖ ਵੱਖ ਮਾਮਲਿਆਂ 'ਚ, ਤੁਸੀਂ ਬੇਅਦਬੀ ਦਾ ਮਾਮਲਾ ਦੇਖ ਲਓ, ਗੋਲੀ ਕਾਂਡ ਦਾ ਮਾਮਲਾ ਦੇਖ ਲਓ, SIT ਬਣ ਗਈ, ਉਹਦੇ ਤੇ ਸੰਤੁਸ਼ਟੀ ਵਾਲੀ ਰਿਪੋਰਟ ਵੀ ਆਈ ਨਵੀਂ ਬਣ ਗਈ, ਉਹਦਾ ਮੁਖੀ ਬਦਲਤਾ, ਸਰਕਾਰ ਬਦਲ ਗਈ, ਉਹਦੇ ਪਿਛਲੀ SIT ਹਟਾ ਕੇ ਨਵੀਂ ਬਣਾਤੀ, ਆਹ ਡਰਾਮੇਬਾਜ਼ੀ ਹੁੰਦੀ ਹੈ। SIT ਦਾ ਮਤਲਬ ਸਿਰਫ ਕੰਮ ਨੂੰ ਲੇਟ ਲਤੀਫੀ ਦੇ ਨਾਲ ਤੋਰਨਾ, ਇਹਦਾ ਮਤਲਬ ਇਹ ਨਿਕਲਦਾ ਅੱਜ ਕੱਲ੍ਹ। ਪਰ ਹੋ ਸਕਦਾ ਵੀ ਇਸ ਮਾਮਲੇ ਦੇ ਵਿੱਚ ਛੇਤੀ ਕਰੇ SIT ਕੰਮ ਕੁਛ ਪੁਲਿਸ ਕਰਕੇ ਦਿਖਾਵੇ ਕੁਛ, ਪਰ ਲੋੜ ਹੈਗੀ ਹੈ ਜੀ ਕਿ ਲੋਕ ਪੰਜਾਬ ਦੇ ਮੰਗ ਕਰਦੇ ਵੀ ਇਸ ਮਾਮਲੇ 'ਚ ਕੁਝ ਕੀਤਾ ਜਾਵੇ, ਕਿਉਂਕਿ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਦਾ ਪਸਾਰਾ ਹੋ ਗਿਆ। ਲੋਕ ਇਹ ਸੋਚਦੇ ਵੀ ਯਾਰ ਜਿਹੜੇ ਵੀ ਮਸ਼ਹੂਰ ਬੰਦੇ ਆ ਉਹਨਾਂ ਦਾ ਕੀ ਪਤਾ ਵੀ ਕਿਹੜੀ ਥਾਂ ਦੇ ਉੱਤੇ ਕੌਣ ਨੰਬਰ ਲਾਉਣ ਨੂੰ ਫਿਰਦਾ। ਹੁਣ ਪੰਜਾਬ ਦੀ ਪੁਲਿਸ ਨੇ ਪਤਾ ਲੱਗਾ ਜੀ ਕਿ 2 ਦਰਜਨ ਦੇ ਕਰੀਬ ਮਸ਼ਹੂਰ ਹਸਤੀਆਂ ਦੀ ਸਿਕਿਉਰਿਟੀ ਵਧਾਉਣ ਦਾ ਫੈਸਲਾ ਲੈ ਲਿਆ। ਉਹ ਹੁਣ ਦੇਖੋ ਜੀ ਉਹਨਾਂ ਨੇ ਦੁਬਾਰਾ ਰਿਵਿਊ ਕੀਤਾ ਹੋਣਾ,
ਉਹਨਾਂ ਨੂੰ ਲੱਗਾ ਹੋਣਾ ਵੀ ਭਾਈ ਇਹਨੂੰ ਇਹਨੂੰ ਖਤਰਾ ਹੈਗਾ, ਪਰ ਐਤਕੀ ਸਰਕਾਰ ਨੇ ਪਹਿਲੀ ਵਾਰ ਸਟੈਂਪ ਵਰਤੀ ਹੈ ਜਿਹਦੇ ਵਿੱਚ ਉਹਨਾਂ ਲੋਕਾਂ ਦੇ ਨਾਂ ਨਹੀਂ ਨਸ਼ਰ ਕੀਤੇ ਜਿਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਜਾਣਾ ਜਾਂ ਕੀਤਾ ਗਿਆ। ਨਹੀਂ ਤਾਂ ਹੁਣ ਤੱਕ ਤਾਂ ਰੌਲਾ ਪਾ ਦਿੰਦੇ ਹੁੰਦੇ ਸੀ, ਇਹਦੇ ਕੋਲੇ ਇੰਨੇ ਗਨਮੈਨ, ਇਹਦੇ ਕੋਲੇ ਇੰਨੇ ਗਨਮੈਨ ਲੈ ਲਏ, ਇਹਨੂੰ ਦੇ ਤੇ, ਇਹ ਤੋਂ ਲੈ ਲਏ, ਆਹ ਕੁਛ ਕਰਦੇ ਹੁੰਦੇ ਸੀ। ਸੋ ਮੇਰੀ ਕੱਲ ਇੱਕ ਵਿਧਾਇਕ ਦੇ ਨਾਲ ਵੀ ਗੱਲ ਹੋਈ, ਆਮ ਆਦਮੀ ਪਾਰਟੀ ਦੇ ਵਿਧਾਇਕ ਨਾਲ, ਉਹ ਕਹਿੰਦਾ ਬਾਈ ਜੀ ਅਸਲ ਦੇ ਵਿੱਚ ਇਹ ਸਾਨੂੰ ਬਦਨਾਮ ਕੀਤਾ ਜਾ ਰਿਹਾ। ਮੈਂ ਕਿਹਾ ਜੀ ਤੁਹਾਡੀ ਤਾਂ ਸਰਕਾਰ ਦਾ ਕਸੂਰ ਆ, ਲੋਕ ਇਹ ਗੱਲ ਕਹਿੰਦੇ ਤੁਹਾਡੀ ਕਿ ਸਰਕਾਰ ਦਾ ਕਸੂਰ ਆ ਵੀ ਤੁਸੀਂ ਕਿਉਂ ਸਿਕਿਉਰਿਟੀ ਵਾਪਸ ਲੈ ਕੇ ਤੇ ਬਾਅਦ ਦੇ ਵਿੱਚ ਰੌਲਾ ਪਾਇਆ, ਮੀਡੀਆ 'ਚ ਗੱਲ ਕਿਉਂ ਲਿਆਂਦੀ। ਉਹ ਕਹਿੰਦਾ ਜੀ ਇੱਕ ਚਲੋ ਇਹ ਵੀ ਅਸੀਂ ਗਲਤੀ ਮੰਨਦੇ ਹਾਂ ਵੀ ਕਿਤੇ ਨਾ ਕਿਤੇ ਅਣਗਹਿਲੀ ਹੋਈ ਆ, ਪਰ ਗੱਲ ਇਹ ਆ ਵੀ ਜਿਹੜੇ ਹਥਿਆਰ ਲੈ ਕੇ ਉਹ ਆਏ ਸੀਗੇ, ਰਸ਼ੀਅਨ ਅਸਾਲਟਾਂ ਲੈ ਕੇ ਆਏ ਸੀ, ਉਹ ਜੇਕਰ ਹੁੰਦਾ ਬੁਲਟ ਪਰੂਫ ਗੱਡੀ ਦੇ ਵਿੱਚ, ਉਹ ਉਸ ਗੱਡੀ ਨੂੰ ਵੀ ਪਾੜ ਦਿੰਦੇ ਆ, ਕਿਉਂਕਿ ਉਹ ਬਹੁਤ ਅਤਿ ਆਧੁਨਿਕ ਹਥਿਆਰ ਲੈ ਕੇ ਆਏ ਆ। ਉਹਦਾ ਕਹਿਣਾ ਜੀ ਕਿ ਸੂਬਿਆਂ ਦੀ ਸਰਕਾਰਾਂ ਵੀ ਤੇ ਕੇਂਦਰ ਦੀ ਸਰਕਾਰ ਵੀ ਮਿਲ ਕੇ ਇਸ ਮਸਲੇ ਦਾ ਮੁਕਾਬਲਾ ਕਰ ਸਕਦੇ, ਇਕੱਲਾ ਕਹਿ ਰਿਹਾ ਕੋਈ ਨੀ ਕਰ ਸਕਦਾ ਜੀ। ਜੀ ਬਿਲਕੁਲ ਸਹੀ, ਪਰ ਸਰ ਜੋ ਕੁਝ ਵੀ ਵਾਪਰਿਆ ਉਹਨੇ ਵਾਕਈ ਸਾਰਿਆਂ ਨੂੰ ਇੱਕ ਵਾਰ ਹਿਲਾ ਕੇ ਰੱਖ ਦਿੱਤਾ। ਪਰ ਇਸ ਮਾਮਲੇ ਦੇ ਜਿਵੇਂ ਆਪਾਂ ਪਹਿਲਾਂ ਕਿਹਾ ਕਿ ਜਿਹੜੀ ਸਿਆਸਤ ਹੈ ਉਹ ਜ਼ਰੂਰ ਪੱਕੀ ਹੋਈ ਹੈ, ਸਿਆਸੀ ਰੋਟੀਆਂ ਜ਼ਰੂਰ ਸੇਕੀਆਂ ਜਾ ਰਹੀਆਂ ਨੇ। ਕਾਂਗਰਸੀ ਵਫਦ ਜਿਹੜਾ ਹੈ ਉਹ ਇਸ ਮਾਮਲੇ ਦੇ ਵਿੱਚ ਰਾਜਪਾਲ ਨੂੰ ਮਿਲਿਆ ਸੀ। ਦੇਖੋ ਜੀ, ਰਾਜਪਾਲ ਨੂੰ ਮਿਲ ਕੇ ਆਏ ਆ ਕਾਂਗਰਸੀ ਵਫਦ ਦੇ ਮੈਂਬਰ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਤੇ ਕਈ ਹੋਰ ਨੇਤਾ ਨੇ ਜਿਹੜੇ ਉਹ ਜਾ ਕੇ ਰਾਜਪਾਲ ਨੂੰ ਮਿਲ ਕੇ ਆਏ ਨੇ, ਬਨਵਾਰੀ ਲਾਲ ਭਰੋਖਤ ਸਾਹਿਬ ਨੂੰ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਭਾਈ ਪੰਜਾਬ ਦੇ ਵਿੱਚ ਮਾਹੌਲ ਅਣਸੁਖਾਵਾਂ ਹੋ ਗਿਆ, ਪੰਜਾਬ ਦੇ ਵਿੱਚ ਕੁਝ ਵੀ ਨੀ ਸਹੀ ਹੋ ਰਿਹਾ, ਸਿਕਿਉਰਿਟੀਆਂ ਲੀਕ ਹੋਈ ਜਾਂਦੀਆਂ ਤੇ ਰਾਘਵ ਚੱਡਾ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਜਿਹੜੀ ਪੰਜਾਬ ਦੀ ਪੁਲਿਸ ਦੀ ਮਿਲੀ ਆ ਉਹ ਕਿਹੜੇ ਬਿਨਾਰੇ ਮਿਲੀ ਆ, ਤੇ ਪੰਜਾਬ ਦੇ ਵਿੱਚ NIA ਤੋਂ ਜਾਂਚ ਕਰਵਾਈ ਜਾਵੇ ਸਿੱਧੂ ਮੂਸੇਵਾਲੇ ਦੇ ਕਤਲ ਦੀ, NIA ਏਜੰਸੀ ਤੋਂ ਜਾਂਚ ਕਰਵਾਓਗੇ, ਸ਼ਾਇਦ ਇਹਦੇ ਵਿੱਚੋਂ ਕੁਝ ਨਵਾਂ ਨਿਕਲ ਕੇ ਆਵੇ, ਨਹੀਂ ਤਾਂ ਪੰਜਾਬ ਦੀ ਸਰਕਾਰ ਨੇ ਉਹਦੇ ਉੱਤੇ ਮਿੱਟੀ ਪਾ ਦੇਣੀ ਆ। ਸੋ ਮੰਗ ਕੀਤੀ ਉਹਨਾਂ ਨੇ, ਹੁਣ ਇਸ ਮੰਗ ਨੂੰ ਕਿੰਨਾ ਕਬੂਲ ਲੱਗੂਗਾ ਸਮਾਂ ਦੱਸੂਗਾ। ਪਰ ਰਾਜਪਾਲ ਨੂੰ ਕੱਲ ਅਕਾਲੀ ਦਲ ਦਾ ਵਫਦ ਵੱਖਰਾ ਮਿਲਿਆ, BJP ਦਾ ਵਫਦ ਵੱਖਰਾ ਮਿਲਿਆ। ਸੋ ਭਾਵੇਂ ਇਹਨੂੰ ਰਾਜਨੀਤਿਕ ਕਹਿ ਲਈਏ ਜਾਂ ਇਹਦੇ ਮੰਗ ਦਾ ਵਿਰਾਗ ਕਹਿ ਲਈਏ, ਪਰ ਇਹ ਕੀਤੀ ਜਾ ਰਹੀ ਹੈ ਲਗਾਤਾਰ। ਕੁਝ ਕੁ ਲੋਕ ਇਹ ਗੱਲ ਕਹਿੰਦੇ ਆ ਵੀ ਹੁਣ ਜਦੋਂ ਸਿੱਧੂ ਮੂਸੇਵਾਲਾ ਨਹੀਂ ਤਾਂ ਸਾਰੀਆਂ ਸਿਆਸੀ ਪਾਰਟੀਆਂ ਇੱਦਾਂ ਗੱਲਾਂ ਕਰ ਰਹੀਆਂ ਉੱਥੇ ਜਾ ਕੇ ਵੀ ਜਿਵੇਂ 24 ਘੰਟੇ ਉਹਨਾਂ ਦੇ ਨਾਲ ਰਹਿੰਦਾ ਸੀ, ਜਿਵੇਂ ਸਿਰਫ ਤੇ ਸਿਰਫ ਉਹਨਾਂ ਨੂੰ ਆਪਣਾ ਹਮਦਰਦ ਮੰਨਦਾ ਹੁੰਦਾ ਸੀਗਾ, ਤੇ ਉਹਨਾਂ ਦੇ ਵੱਲੋਂ ਪ੍ਰਭਾਵ ਇਹੋ ਜਿਹਾ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ ਤੇ ਇੱਕ ਹੋਰ ਫੈਸਲਾ ਪੰਜਾਬ ਸਰਕਾਰ ਨੇ ਲਿਆ ਜੀ, ਕਹਿੰਦੇ ਕਿ ਜਿਹੜੇ ਉਹਦੇ ਸਾਥੀ ਨੇ ਜਿਹੜੇ ਕਿ ਗੰਭੀਰ ਜ਼ਖਮੀ ਹੋ ਗਏ ਸੀ ਉਹਨਾਂ ਸਾਥੀਆਂ ਦੇ ਇਲਾਜ ਦਾ ਸਾਰਾ ਖਰਚਾ ਪੰਜਾਬ ਸਰਕਾਰ ਚੁੱਕੇਗੀ। ਦੇਖੋ ਜੀ, ਗੱਲ ਇਹ ਨਹੀਂ, ਇਹ ਤਾਂ ਚਲੋ ਚੁੱਕਣਾ ਵੀ ਚਾਹੀਦਾ, ਕਿਉਂਕਿ ਪੰਜਾਬ ਸਰਕਾਰ ਇਸ ਵੇਲੇ ਜਿਹੜਾ ਨੁਕਸਾਨ ਹੋਇਆ ਉਹਦੀ ਇਮੇਜ ਦਾ, ਉਹਦੇ ਤੋਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਦੀ ਸਰਕਾਰ ਦੀਆਂ ਸਾਰੀਆਂ ਸਿੱਧੀਆਂ ਪੈ ਰਹੀਆਂ ਸੀ, ਉੱਠੀ ਵੀ ਸਿੱਧੀ ਪੈ ਰਹੀ ਸੀ, ਪਰ ਆਹ ਜਿਹੜੀ ਗੱਲ ਆ ਇਹ ਇਹਨਾਂ ਦੇ ਲਈ ਬਹੁਤ ਮਾੜੀ ਸਾਬਤ ਹੋਈ ਆ। ਪੰਜਾਬ ਸਰਕਾਰ ਬੈਕ ਫੁੱਟ ਦੇ ਉੱਤੇ ਆਈ ਆ, ਕਿਉਂਕਿ ਉੱਤਰ ਕੋਈ ਹੈ ਨਹੀਂ ਗਾ। ਦੇਖੋ ਵੀ ਕਿਹੜਾ ਮੰਤਰੀ, ਕਿਹੜਾ ਵਿਧਾਇਕ, ਕਿਹੜਾ ਅਧਿਕਾਰੀ, ਮੁੱਖ ਮੰਤਰੀ ਕੌਣ ਦੇਊਗਾ ਇਹਦਾ ਉੱਤਰ ਕਿ ਭਾਈ ਸਿਕਿਉਰਿਟੀ ਘਟਾਈ ਤੇ ਉਸ ਤੋਂ ਬਾਅਦ ਰੌਲਾ ਪਾਇਆ। ਜੇ ਮੰਨ ਲਓ ਲੀਕੇਜ ਹੋਈ ਆ ਗੱਲ ਤੁਹਾਡੀ, ਤਾਂ ਫਿਰ ਵੀ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਹੋਰ ਨੇ ਲੀਕ ਥੋੜੀ ਕਰਤੀ। ਇਹ ਤਾਂ ਸੀਨੀਅਰ ਪੁਲਿਸ ਅਧਿਕਾਰੀਆਂ ਤੱਕ ਗੱਲ ਸੀਮਿਤ ਹੁੰਦੀ ਆ ਕਿ ਭਾਈ ਆਹ ਦੇਖੋ ਜੀ ਅਸੀਂ ਸਿਕਿਉਰਿਟੀ ਵਧਾਤੀ, ਆਹ ਘਟਾਤੀ, ਅਸੀਂ ਕੀਤਾ, ਪਰ ਉੱਥੇ ਕਿਹਨੇ ਪੇਪਰ ਲੀਕ ਕੀਤੇ ਆ। ਹੁਣ ਇਹ ਤਾਂ ਸੁਣ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹਨ, 3 ਵਾਰ ਹੁਣ ਤੱਕ ਵੱਖ ਵੱਖ ਲੋਕਾਂ ਦੀ ਸਿਕਿਉਰਿਟੀ ਘਟਾਈ ਆ, ਤੇ 3ਵਾਰੀ ਜਾਣਕਾਰੀ ਮੀਡੀਆ ਦੇ ਵਿੱਚ ਆਈ ਆ, ਤੇ 1ਵਾਰ ਜਦੋਂ ਜਾਣਕਾਰੀ ਆ ਗਈ ਆ ਤਾਂ ਫਿਰ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਤਾਂ ਕਾਰਵਾਈ ਕਿਉਂ ਨਾ ਕੀਤੀ। ਸਰਕਾਰ ਆਪ ਹੀ ਚਾਹੁੰਦੀ ਹੈ ਵੀ ਸਾਡੇ ਨੰਬਰ ਬਣੇ ਰਹਿਣ ਵੀ ਅਸੀਂ ਇਹਦੀ ਵੀ ਸਿਕਿਉਰਿਟੀ ਚੱਕਤੀ ਬਈ, ਅਸੀਂ ਇਹਦੀ ਵੀ ਚੱਕਤੀ, ਏਦਾਂ ਦੀਆਂ ਗੱਲਾਂ। ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਆ ਜਿਹੜੀ, ਉਹਨੇ ਸਿੱਧੂ ਮੂਸੇਵਾਲੇ ਦੀ ਥਾਰ ਦੇ ਵਿੱਚ ਸਵਾਰ ਨਾਲ ਦੇ 2 ਸਾਥੀ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ, ਇਹਨਾਂ ਦੋਹਾਂ ਦੀ ਸਿਕਿਉਰਿਟੀ ਵੀ ਗੱਲ ਕੀਤੀ ਆ। ਜਿੱਥੇ ਇਲਾਜ ਹੋ ਰਿਹਾ ਉੱਥੇ ਵੀ ਚੌਕਸੀ ਪੂਰੀ ਰੱਖੀ ਜਾ ਰਹੀ ਹੈ, ਸਿਰਫ ਡਾਕਟਰ ਜਾ ਸਕਦੇ ਜਾਂ ਪਰਿਵਾਰ ਦੇ ਵੀ ਕੋਈ ਦੋਸਤ ਵੀ ਨਹੀਂ ਜਾ ਸਕਦਾ। ਤੇ ਪੰਜਾਬ ਦੀ ਸਰਕਾਰ ਨੇ ਕਿਹਾ ਵੀ ਇਹਨਾਂ ਦੋਹਾਂ ਦੇ ਇਲਾਜ ਦੇ ਉੱਤੇ ਜਿੰਨਾ ਵੀ ਖਰਚਾ ਆਊਗਾ ਉਹ ਸੂਬੇ ਦੀ ਸਰਕਾਰ ਆਪਣੇ ਕੋਲੋਂ ਕਰੂਗੀ। ਜੀ ਬਿਲਕੁਲ, ਤੇ ਸਰ ਉਧਰ ਦੂਸਰੇ ਬੰਨੇ ਹੁਣ ਹੋਰਾਂ ਖਬਰਾਂ ਵੱਲ ਵੀ ਆਪਾਂ ਝਾਤ ਮਾਰਦੇ ਹਾਂ ਜੀ। ਕਹਿੰਦੇ ਕਿ ਕੱਲ ਇੱਕ ਹੋਰ ਇਹੋ ਜਿਹੀ ਖਬਰ ਸਾਹਮਣੇ ਆਈ ਜਿਹਨੇ ਸਾਰਿਆਂ ਨੂੰ ਡਰਾ ਦਿੱਤਾ, ਫਲੌਰ ਨੇੜੇ ਹਥਿਆਰਬੰਦ ਬਦਮਾਸ਼ਾਂ ਨੇ ਬੱਸ ਲੁੱਟ ਲਈ ਹੈ ਜੀ। ਦੇਖੋ ਪਹਿਲਾਂ ਤਾਂ ਇਹ ਖਬਰ ਆਈ ਜੀ ਕਿ ਬੱਸ ਲੁੱਟ ਲਈ, ਤੇ ਆਖਰ ਤੱਕ ਇਹ ਗੱਲ ਕਲੀਅਰ ਹੋ ਗਈ ਵੀ ਇਹ ਝੂਠੀ ਖਬਰ ਬਣਾਈ ਗਈ ਹੈ, ਕਿਉਂਕਿ ਇਸ ਖਬਰ ਦਾ ਅਰਥ ਹੋਰ ਸੀ ਕਿ ਕੰਡਕਟਰ ਨੇ ਝੂਠ ਬੋਲ ਕੇ ਤੇ ਬਣਵਾ ਦਿੱਤੀ ਹੈ ਹੋਰ।
ਸਵੇਰ ਦੇ ਵੇਲੇ ਖਬਰ ਇਹ ਆਈ ਵੀ ਜਿਹੜਾ ਲੋਡੂਵਾਲ ਟੋਲ ਪਲਾਜ਼ਾ ਹੈਗਾ ਫਲੌਰ ਦੇ ਕੋਲੇ ਲੁਧਿਆਣੇ ਤੋਂ ਜਲੰਧਰ ਦੇ ਰਾਹ ਦੇ ਵਿੱਚ, ਤੇ ਉੱਥੇ ਬੱਸ ਆ ਜਿਹੜੀ ਉਹ ਖੜੀ ਸੀਗੀ ਤੇ ਉਹਦੇ ਸਵਾਰੀਆਂ ਚੜਾਈਆਂ ਜਾ ਰਹੀਆਂ ਸੀ। ਦੋ ਜਿਹੜੇ ਸਕੂਟਰਾਂ ਮੋਟਰਸਾਈਕਲਾਂ ਦੇ ਉੱਤੇ ਬਦਮਾਸ਼ ਆਏ, ਉਹਨਾਂ ਨੇ ਪਿਸਤੌਲ ਦੇ ਜ਼ੋਰ ਦੇ ਉੱਤੇ ਤੇ ਝੋਲਾ ਖੋਹ ਲਿਆ ਪੈਸਿਆਂ ਵਾਲਾ, ਤੇ ਫਿਰ ਉਹ ਬੱਸ ਦੇ ਸਵਾਰੀਆਂ ਨੂੰ ਵੀ ਲੁੱਟ ਕੇ ਲੈ ਗਏ। ਪਹਿਲਾਂ ਖਬਰਾਂ ਇਹ ਆਈਆਂ, ਫਿਰ ਉਸ ਤੋਂ ਬਾਅਦ ਖਬਰ ਆਈ ਵੀ ਕਿ ਇੱਦਾਂ ਦਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ। ਫਿਰ ਆਖਰ ਤੱਕ ਖਬਰ ਇਹ ਆਈ ਵੀ ਕਿ ਇਹ ਤਾਂ ਨਿੱਜੀ ਮਸਲਾ ਸੀਗਾ, ਕੰਡਕਟਰ ਦਾ ਕਿਸੇ ਨਾਲ ਉਹਦੀ ਲਾਗ ਡਾਟ ਸੀ, ਕੋਈ ਲੜਾਈ ਝਗੜਾ ਹੋਇਆ ਤੇ ਉਹਨੇ ਇਸ ਗੱਲ ਨੂੰ ਇਹ ਰੂਪ ਦਿੱਤਾ ਵੀ ਬੱਸ ਲੁੱਟਣ ਦੇ ਲਈ ਆਏ ਸੀ ਤਾਂ ਬੱਸ ਲੁੱਟ ਕੇ ਭੱਜ ਗਏ। ਸੋ ਇਹਦੇ ਵਿੱਚ ਬਹੁਤ ਫਰਕ ਆ ਵੀ ਤੁਹਾਡਾ ਆਪਸੀ ਮਸਲਾ ਕੋਈ ਜਾਂ ਤੁਹਾਨੂੰ ਬਦਮਾਸ਼ ਪੈ ਗਏ ਤੇ ਉਹਨਾਂ ਨੇ ਤੁਹਾਨੂੰ ਉਸ ਨੂੰ ਲੁੱਟ ਲਿਆ। ਸੋ ਇਹ ਗੱਲ ਆ ਜਿਹੜੀ ਉਹ ਕਲੀਅਰ ਹੋ ਗਈ ਆ ਵੀ ਭਾਈ ਤੇ ਜਾਣ ਬੁੱਝ ਕੇ ਗੱਲ ਫੈਲਾਈ ਗਈ ਸੀਗੀ, ਇਹਦੇ ਵਿੱਚ ਕੋਈ ਸੱਚਾਈ ਨਾਂ ਦੀ ਚੀਜ਼ ਹੈਗੀ ਜੀ। ਤੇ ਸਰ ਵਿਕਰਮ ਮਜੀਠੀਆ ਹੋਰਾਂ ਦੀ ਗੱਲ ਕਰਦੇ ਆ ਜੀ। ਵਿਕਰਮ ਮਜੀਠੀਆ ਹੋਰਾਂ ਨੂੰ ਕਹਿੰਦੇ ਇੱਕ ਕੇਸ ਦੇ ਵਿੱਚ ਜ਼ਮਾਨਤ ਮਿਲ ਗਈ ਹੈ। ਹਾਂਜੀ ਬਿਲਕੁਲ ਜੀ, ਜਿਹੜੇ ਕੇਸ ਦੇ ਵਿੱਚ ਜ਼ਮਾਨਤ ਮਿਲੀ ਆ ਉਹ ਡਰੱਗ ਵਾਲਾ ਨਹੀਂ ਹੈ, ਇੱਕ ਤਾਂ ਗੱਲ ਇਹ ਕਲੀਅਰ ਹੈ, ਕਿਉਂਕਿ ਡਰੱਗ ਵਾਲੇ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਹੀ ਆ, ਡਰੱਗ ਵਾਲੇ ਮਾਮਲੇ 'ਚ ਉਹਨੂੰ ਬਿਲਕੁਲ ਜ਼ਮਾਨਤ ਨਹੀਂ ਮਿਲੀ। ਜਿਹੜੇ ਕੇਸ ਦੇ ਵਿੱਚ ਜ਼ਮਾਨਤ ਮਿਲੀ ਆ ਉਹ ਹੈਗਾ 2017 ਦਾ ਮਾਮਲਾ, ਯਾਨੀ ਕਿ ਲਗਭਗ 4.5 ਸਾਲ ਪਹਿਲਾਂ ਦਾ ਮਾਮਲਾ। ਇਹ ਹਰੀ ਕੇ ਪੱਤਣ ਵਾਲੇ ਪੁਲ ਦੇ ਉੱਤੇ ਵਿਕਰਮ ਸਿੰਘ ਮਜੀਠੀਆ ਨੇ ਅਕਾਲੀ ਵਰਕਰਾਂ ਦੇ ਨਾਲ ਧਰਨਾ ਲਾਇਆ ਸੀ ਕਿਸੇ ਮੁੱਦੇ ਦੇ ਉੱਤੇ। ਇਸ ਮਾਮਲੇ ਦੇ ਉੱਤੇ ਵੀ ਤੁਸੀਂ ਪੁਲ ਦੇ ਉੱਤੇ ਧਰਨਾ ਲਾਇਆ, ਇਹਦੇ ਉੱਤੇ ਪਰਚਾ ਦਰਜ ਹੋਇਆ ਸੀ। ਇਸ ਮਾਮਲੇ ਦੇ ਉੱਤੇ ਵਿਕਰਮ ਮਜੀਠੀਆ ਨੂੰ ਜ਼ਮਾਨਤ ਮਿਲੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਜੇਲ੍ਹ ਦੇ ਵਿੱਚੋਂ ਆ ਜਾਊ, ਕਿਉਂਕਿ ਜਿਹੜੇ ਕੇਸ ਦੇ ਵਿੱਚ ਹੁਣ ਉਸ ਮਾਮਲੇ ਦੇ ਵਿੱਚ ਜ਼ਮਾਨਤ ਮਿਲਣੀ ਜ਼ਰੂਰੀ ਹੈ, ਉਨੀ ਦੇਰ ਤੱਕ ਉਹਨੂੰ ਜ਼ਮਾਨਤ ਦੇਣ ਤੋਂ ਨਹੀਂ ਮਿਲਦੀ, ਬਾਹਰ ਨਹੀਂ ਆਸਣਾ। ਸੋ ਇਹ ਅਕਾਲੀ ਦਲ ਦੇ ਲਈ ਤੇ ਵਿਕਰਮ ਸਿੰਘ ਮਜੀਠੀਆ ਦੇ ਲਈ ਔਖੀ ਘੜੀ ਬਣ ਸਕਦੇ ਆ ਵੀ ਹਾਲੇ ਤੱਕ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਰਹੀ। ਜੀ ਬਿਲਕੁਲ ਸਹੀ। ਤੇ ਸਰ ਉਧਰ ਦੂਸਰੇ ਬੰਨੇ ਪੰਜਾਬ ਸਰਕਾਰ ਨੇ ਇੱਕ ਹੋਰ ਕਦਮ ਚੁੱਕਿਆ ਜੀ, ਕਹਿੰਦੇ ਕਾਗਜ਼ੀ ਸਟੈਂਪ ਪੇਪਰ ਖਤਮ, ਹੁਣ ਈ ਸਟੈਂਪ ਰਾਹੀਂ ਸਾਰੇ ਕੰਮ ਹੋਣਗੇ। ਦੇਖੋ ਜਦੋਂ ਵੀ ਆਪਾਂ ਕਚਹਿਰੀ ਜਾਂਦੇ ਹਾਂ, ਜਦੋਂ ਆਪਾਂ ਕੋਈ ਰਜਿਸਟਰੀ ਕਰਵਾਉਂਦੇ ਹਾਂ ਜਾਂ ਕੁਛ ਵੀ ਕਰਨਾ ਹੁੰਦਾ ਤਾਂ ਉਦੋਂ ਸਟੈਂਪ ਪੇਪਰਾਂ ਦੀ ਲੋੜ ਪੈਂਦੀ ਹੈ, ਉਦੋਂ ਆਪਾਂ ਸਟੈਂਪ ਪੇਪਰ ਲਾਉਂਦੇ ਹਾਂ, ਜੋ ਆਪਾਂ ਸਟੈਂਪ ਡਿਊਟੀ ਕਹਿ ਦਿੰਦੇ ਹਾਂ, ਭਾਵੇਂ ਉਹ 10 ਲੱਖ ਦੀ ਹੋਵੇ, ਭਾਵੇਂ 50,000 ਦੇ ਅਸਟਾਮ ਲੱਗਣੇ ਹੋਣ, ਉਹ ਆਮ ਤੌਰ ਤੇ ਸਾਨੂੰ ਜਿਹੜੇ ਅਸਟਾਮ ਆ ਉਹਦੀ ਹਾਰਡ ਕਾਪੀ ਮਿਲਦੀ ਹੈ, ਉਹ ਛਪੇ ਹੋਏ ਹੁੰਦੇ ਆ, ਉਹਨਾਂ ਛਪੇ ਹੋਇਆਂ ਦੇ ਉੱਤੇ ਟਾਈਪ ਕਰਦੇ ਆ। ਪਰ ਹੁਣ ਪੰਜਾਬ ਦੀ ਸਰਕਾਰ ਆ ਜਿਹੜੀ ਉਹਨੇ ਇਹ ਫੈਸਲਾ ਕੀਤਾ ਵੀ ਭਾਵੇਂ ਤੁਸੀਂ 10 ਰੁਪਏ ਦਾ ਅਸਟਾਮ ਲੈਣਾ ਤੇ ਭਾਵੇਂ ਲੈਣਾ 100 ਦਾ ਤੇ ਭਾਵੇਂ ਲੈਣਾ 10,000 ਦਾ, ਉਹ ਤੁਹਾਨੂੰ ਹਾਰਡ ਕਾਪੀ ਨਹੀਂ ਮਿਲੂਗੀ, ਉਹਦਾ ਪ੍ਰਿੰਟ ਹੀ ਮਿਲਿਆ ਕਰੂਗਾ, ਉਹ ਜਾਣੀ ਕਿ ਈ ਸਟੈਂਪ ਪੇਪਰ ਆ ਤੁਹਾਨੂੰ ਉਹ ਮਿਲਿਆ ਕਰੂਗਾ। ਉਹ ਮੰਨ ਲਓ ਤੁਸੀਂ ਲੈਣੀ ਆ ਕੋਈ ਚੀਜ਼, ਕੋਈ ਰਜਿਸਟਰੀ ਕਰਵਾਉਣੀ ਆ, ਤਾਂ ਉਹ ਤੁਹਾਨੂੰ ਕੰਪਿਊਟਰ ਦੇ ਵਿੱਚੋਂ ਪ੍ਰਿੰਟ ਕੱਢ ਕੇ ਦਿੰਦੇ ਆ। ਅੱਗੇ ਇਹ 20,000 ਤੋਂ ਉੱਤੇ ਦਾ ਅਸਟਾਮ ਜੇਕਰ ਹੋਵੇ ਤਾਂ ਕੰਪਿਊਟਰ ਅਸਟਾਮ ਲੱਗਦਾ ਸੀਗਾ, ਪਰ ਹੁਣ ਇਹਨਾਂ ਦੇ ਵੱਲੋਂ ਫੈਸਲਾ ਕੀਤਾ ਗਿਆ ਵੀ ਭਾਈ ਅਸੀਂ ਸਾਰੇ ਅਸਟਾਮ ਨੇ ਜਿਹੜੇ ਉਹ ਕੰਪਿਊਟਰਾਈਜ਼ ਹੋਇਆ ਕਰਨਗੇ, ਈ ਅਸਟਾਮ ਹੋਇਆ ਕਰਨਗੇ। ਸੋ ਇਹਦੇ ਨਾਲ ਜਿਹੜੇ ਆ ਸੰਬੰਧਿਤ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਜਿਹੜੇ ਮਾਲ ਵਿਭਾਗ ਦੇ ਮੰਤਰੀ ਆ, ਉਹਨਾਂ ਨੇ ਕਿਹਾ ਜੀ ਕਿ ਪੇਪਰ ਦੀ ਵੀ ਬਚਤ ਹੋਊਗੀ ਤੇ ਚੋਰ ਮੋਰਗਾਂ ਵੀ ਬੰਦ ਹੋਣਗੀਆਂ, ਗਲਤ ਕੰਮ ਬੰਦ ਹੋਣਗੇ ਤੇ ਮਾਲੀਏ ਦੇ ਵਿੱਚ ਵਾਧਾ ਹੋਊਗਾ, ਉਹਨਾਂ ਨੇ ਇਹ ਗੱਲ ਕਹੀ ਆ। ਬਾਕੀ ਦੇਖੋ ਕਿਹੋ ਜਿਹਾ ਤਜਰਬਾ ਰਹਿੰਦਾ ਜੀ। ਜੀ ਬਿਲਕੁਲ, ਇਹ ਤਾਂ ਸਾਰਾ ਕੁਝ ਸਮਾਂ ਸਾਫ਼ ਕਰ ਦੇਗਾ। ਖੈਰ ਹੁਣ ਸੰਗਰੂਰ ਵਾਲੀ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ ਜੀ। ਹਾਲੇ ਤੱਕ ਇਹ ਸਥਿਤੀ ਸਾਫ਼ ਨਹੀਂ ਹੋਈ, ਹਾਲੇ ਤੱਕ ਇਹ ਗੱਲ ਸਾਫ਼ ਨਹੀਂ ਹੋਈ ਕਿ ਕੌਣ ਕਿਹਦੇ ਮੁਕਾਬਲੇ ਦੇ ਵਿੱਚ ਹੈ। ਹਾਂ ਬਿਲਕੁਲ ਜੀ, ਕੌਣ ਕਿਹਦੇ ਮੁਕਾਬਲੇ ਦੇ ਵਿੱਚ ਹੈ, ਹਾਲੇ ਤੱਕ ਕਿਸੇ ਵੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਦਾ ਨਾਂ ਕਲੀਅਰ ਨਹੀਂ ਕੀਤਾ ਗਿਆ। ਅੱਜ ਦੇਖੋ 2 ਤਰੀਕ ਆ, 23 ਨੂੰ ਵੋਟਾਂ ਪੈਣੀਆਂ, ਵਿਚਾਲੇ ਤਾਂ 20 ਦਿਨ ਹੀ ਰਹਿ ਗਏ, 23ਵੇਂ ਦਿਨ ਤਾਂ ਵੋਟਾਂ ਪੈ ਜਾਣੀਆਂ। ਪਰ ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਵੀ ਹਾਲੇ ਤੱਕ ਇਹਨਾਂ ਨੇ ਕਿਹੜੀ ਗੱਲੋਂ ਸੋਚਿਆ ਨਹੀਂ। ਉਹਦਾ ਕਾਰਨ ਮੇਰਾ ਖਿਆਲ ਇਹ ਹੈ ਵੀ ਇਹ ਪੰਜਾਬ ਦੇ ਲੋਕਾਂ ਦੇ ਰੋਹ ਤੋਂ ਡਰਦੇ ਆ, ਜੋ ਕਿ ਇਹਦਾ ਕਹਿਣ ਵੀ ਭਾਈ ਤੁਹਾਨੂੰ ਤਾਂ ਚੰਡੀ ਚੜੀ ਹੋਈ ਆ ਵੀ ਤੁਸੀਂ ਸ਼ੀਸ਼ੇ ਤੇ ਆਪਾਂ ਆਹ ਵੀ ਸੀਟ ਜਿੱਤ ਲਈਏ, ਇੱਥੇ ਵੀ ਚੋਣ ਲੜ ਲਈਏ, ਬੰਦਾ ਖੜਾ ਲਈਏ, ਪ੍ਰਚਾਰ ਕਰ ਲਈਏ। ਪਰ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਹੈਗਾ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਵੀ ਭਾਈ ਸੂਬੇ ਦੀ ਸਰਕਾਰ ਨੇ ਕੀਤਾ ਕੁਛ ਨਹੀਂ ਕੁਝ। ਇਸ ਕਰਕੇ ਇੱਕ ਦੂਜੇ ਦੇ ਮੂੰਹ ਦੇ ਵੱਲ ਦੇਖ ਰਹੇ ਸਿਆਸੀ ਲੋਕ ਵੀ ਉਹ ਕਿਹਨੂੰ ਉਮੀਦਵਾਰ ਖਿਲਾਉਂਦੇ ਆ, ਉਹ ਕਿਹਨੂੰ ਖੜਾਉਂਦੇ ਆ ਇਸ ਤਰੀਕੇ ਦੇ ਨਾਲ। ਹੁਣ ਆਮ ਆਦਮੀ ਪਾਰਟੀ ਸੋਚ ਰਹੀ ਹੈ ਵੀ ਭਾਈ ਅਸੀਂ ਕਿਵੇਂ ਤੇ ਕਿਹਨੂੰ ਖੜਾ ਕਰੀਏ, ਅਕਾਲੀ ਤੇ ਕਾਂਗਰਸ ਵੀ ਸੋਚ ਰਹੇ ਵੀ ਆਮ ਆਦਮੀ ਪਾਰਟੀ ਕਿਹਨੂੰ ਖੜਾ ਕਰੂ, ਬੀਜੇਪੀ ਸੋਚ ਰਹੀ ਜੀ ਕਿ ਆਮ ਆਦਮੀ ਪਾਰਟੀ ਪਹਿਲਾਂ ਖੜਾ ਕਰੇ ਬੰਦਾ ਅਸੀਂ ਫਿਰ ਖੜਾ ਕਰੀਏ। ਕਦੇ ਖਬਰ ਆਉਂਦੀ ਹੈ ਜੀ ਕਿ ਜਿਹੜੇ ਭਗਵੰਤ ਮਾਨ ਦੇ ਭੈਣ ਜੀ ਚੋਣ ਲੜਨਗੇ, ਕਦੇ ਖਬਰ ਆਉਂਦੀ ਕੋਈ ਹੋਰ ਚੋਣ ਲੜੂਗਾ। ਪਰ ਇਸ ਸਾਰੇ ਵਰਤਾਰੇ ਦੇ ਕਰਕੇ ਜੋ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਜੁੜਿਆ, ਉਹਦੇ ਕਰਕੇ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪਿਆ। ਇਹ ਇੱਕ ਬਹੁਤ ਵੱਡੀ ਖਬਰ ਹੈਗੀ ਆ ਵੀ ਜਿਹੜੀ ਪੰਜਾਬ ਸਰਕਾਰ ਦੇ ਨਾਲ ਸਿੱਧਕਾਂ ਪੈਂਦੀਆਂ ਸੀ ਸਾਰੀਆਂ, ਐਤਕੀ ਬੜੀ ਕਸੂਤੀ ਫਸੀ ਆ।
ਇਹਦੇ ਵਿੱਚੋਂ ਹੁਣ ਸਫਾਈ ਦੇਣ ਵਾਸਤੇ ਵੀ ਕੁਝ ਹੈ ਨਹੀਂ ਗਾ ਕਿ ਅਸੀਂ ਕੀ ਕੀਤਾ, ਕਿਉਂਕਿ ਪੁੱਤ ਜਿਹੜਾ ਉਹ ਜਹਾਨੋਂ ਚਲਾ ਗਿਆ। ਜਾਂ ਤਾਂ ਹੋਵੇ ਵੀ ਭਾਈ ਹਮਲਾ ਹੋਇਆ ਪਰ ਜ਼ਿੰਦਗੀ ਬਚ ਗਈ ਆ, ਤੇ ਫਿਰ ਹੋਰ ਗੱਲ ਹੋਵੇ ਵੀ ਭਾਈ ਅਸੀਂ ਕਾਤਲ ਫੜ ਲਏ ਜਾਂ ਫੜ ਲਾਂਗੇ। ਇਹ ਹੁਣ ਜਦੋਂ ਮੌਤ ਨਾਲ ਹੀ ਗੱਲ ਜੁੜੀ ਆ ਤੇ ਉਸ ਤੋਂ ਬਾਅਦ ਹੁਣ ਬਹੁਤ ਵੱਡੀ ਚੁਣੌਤੀ ਹੈਗੀ ਹੈ ਸੂਬੇ ਦੀ ਸਰਕਾਰ ਦੇ ਮੂਹਰੇ ਵੀ ਵੀ ਕਿਸ ਤਰੀਕੇ ਦੇ ਨਾਲ ਇਹ ਸੀਟ ਨੂੰ ਕੱਢਣਾ ਜੀ। ਜੀ ਬਿਲਕੁਲ, ਸੋ ਵੇਖਦੇ ਹਾਂ ਕੀ ਬਣਦਾ। ਸੋ ਖੈਰ ਅੱਜ ਦੇ ਲਈ ਫਿਰ ਇੰਨਾ ਹੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ ਜੀ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।